हाँ जी सत श्रीकाल जी सारे वधिया फार्म यूट्यूब चैनल पर तुहाडा स्वागत है जी। किसान वीर अज की जी आप वीडियो बना रहे हैं पिंड बुटारी तहसील बाबा बकाला तो जिला अमृतसर। अज की वीडियो के तुहानू पंज गावां दिखाउणियां, एक इन्हां दे विचों तोकड़ दिखावांगे ते बाकी तीन जिहड़ियां सज्जणां तुहानू ताजियां सूईयां दिखाउणियां। आओ हुण वीर जी उहनां नाल गल्लबात करदे हां ते पुछदे इन्हां बारे सारी डिटेल। हाँ जी वीर जी सत श्रीकाल जी, होर सुनाओ की हाल चाल जी। वीर जी नाम दस दिओ जी, करी अपना वीर जी, अपना एड्रैस भी दस दिओ जी। पिंड वीर जी बुटारी आ, हाँ जी जिला अमृतसर आ, सिर बाबा बकाला साहब। ते किन्ना पै जांदा जी अपने इत्थे बाबा बकाला साहब? बाबा बकाला साहब होगा जी 15 किलोमीटर भाई। ठीक है, अपना वैसे पिंड मेन रोड दे उपर ही आ ना? पिंड बटारी मेन रोड दे उपर, जलंधर रोड दे। जलंधर जड़ा मेन अमृतसर जलंधर रोड, दिल्ली वाला रोड, वड्डा रोड है ना? ओ रोड किन्ना पै जांदा जी इत्थे? 1 किलोमीटर भाई। 1 किलोमीटर ते खलचियां दे लागे आ है ना? हां जी ठीक है। ते फोन नंबर वीर जी बोल दे जी करी अपना। फोन नंबर भाई अपना 8427 1815। ठीक है जी, एक दूजा भी ले लो। हाँ जी दस दिओ जी। 9794946893। ठीक है, दोवां नंबरां ते व्हाट्सएप चलदा है? दोवां ते व्हाट्सएप चलदा। हां जी। ते वीर जी अपना व्यापार करदा किन्ना क टाइम हो गया जी? आपां नूं भाजी हो गया 5 साल ए कम च पिया। हां जी 5 साल हो गया। 5 साल हो गए कम करदे। ठीक है, ते आ शुरुआत करदे जिहड़ी पहले नंबर ते जिहड़ी आ। हां जी जर्सी एक बन्नी है दरमियाने जे कद वाली, कलून अच्छी है भाजी। पहला सुबह दोस्त जिहड़ा ए सोई है? अज सुबह सोई है 5 बजे। अज ही सोई है? हां जी। ते बच्चा कि आ गया मगर? इहदे बच्चा आ गया भाजी। बच्चा आया? हां जी। किन्ना क दुध चवाओगी पहले सुबह? दुध भाजी जेडी के कद हाइट आ नॉर्मल 10 किलो दई जाऊगी। 10 किलो चवाई जाओगी? हां नॉर्मल। ठंडी सीर बहुत ज्यादा, एदा ही बैठे रहो वेखो थाना दी क्वालिटी है दी। थान आपां एदा करी देख सकदे, सोहना थान जिहड़ा इहदे कोल लगदा बहुत साफ जी। ठीक है जी। हां जी। ते वीर जी इह किन्ने दी देनी फिर आपां? मुल ते भाजी करदे इहदा 25000 रुपया। हां जी। जगह जी नीवी थल बाकी हवाना एक दिखा दी। हाँ देख सकते, हाँ देख सकते हवाना एक फिर तो पहला सुबह जरा सूई। हाँ जी ठीक है जी, ला जाओ जी। कादे दा दरमियाना बहुता वड्डा कद नहीं है ते हैगी जिहड़ी जर्सी आ आपां देख सकदे। प्योर जर्सी आ भाई। सोहना फेस आ, कलून वछी ठंडी धीरी, कोई गलबात ही नहीं। ते 22000 च वीर जी होणी कहिंदे कि जिहड़ी शोर मानतान आपां करांगे। हां बच्चे आ जिहड़े, केड़ा बच्चा जी वीर जी? रब आ पहले नंबर वाला बच्चा जिहड़ा इहदा। ਆ ਹੁਣ ਦੂਸਰੇ ਨੰਬਰ ਤੇ ਇੱਕ ਹੋਰ ਤੁਹਾਨੂੰ ਜਰਸੀ ਵਸ਼ੀ ਵੀਰ, ਚਾਰ ਦੰਦ ਕੋਈ ਮੂੰਹ ਪੁੱਟ ਕੇ ਵੇਖ ਸਕਦਾ। ਅੱਛਾ ਜੀ ਵੇਖੋ। ਠੀਕ ਹੈ ਜੀ ਠੀਕ ਹੈ। ਹਾਂਜੀ ਚਾਰ ਦੰਦ। ਕਿੰਨਾ ਸੁਆਸ ਹੋਈ ਵੀਰ ਜੀ? ਹਾਂਜੀ ਪਹਿਲਣ ਭਾਜੀ। ਇਹ ਵੀ ਪਹਿਲਣ ਹੀ ਆ? ਹਾਂਜੀ। ਤੇ ਇਹਨੂੰ ਕਿੰਨਾ ਚਿਰ ਹੋ ਗਿਆ ਸੋਈ ਨੂੰ? ਇਹਨੂੰ ਸੋਈ ਨੂੰ ਭਾਜੀ 10 ਦਿਨ ਹੋ ਗਏ ਆ। 10 ਦਿਨ ਬਹੁਤ ਜ਼ਿਆਦੀ ਆ। ਠੀਕ ਹੈ ਜੀ। ਹਾਂਜੀ ਚੋਣ ਚੋਣ ਓਕੇ ਜੀ ਪੂਰਾ? ਇੱਕ ਦੀ ਚਵਾਈ ਹੋ ਗਈ। ਕੋਈ ਥਾਨ ਵਾਧ ਘਟ? ਸਪੈਸ਼ਲ ਚੋਣ ਹੋ ਗਈ। ਠੀਕ ਆ। ਤੇ ਕਿੰਨਾ ਕ ਦੁੱਧ ਚਵਾਉਗੀ ਇਹ ਪਹਿਲੇ ਸੋਈ? ਜਿਹੜਾ ਭਾਜੀ ਸਹੀ ਜਿਹੜਾ ਹੁਣ 10 ਕਿਲੋ ਦੁੱਧ ਹੋਊਗਾ ਕੰਡੇ ਵਾਲਾ, ਕੋਈ ਦੋ ਟਾਈਮ ਚੋਲੇ, ਕੋਈ ਤਿੰਨ ਟਾਈਮ ਚੋਲੇ, ਦੁੱਧ ਵਸ਼ੀ 15 ਕਿਲੋ ਕਰੂਗੀ। ਇੰਨਾ ਕਰ ਜੇ ਦੁੱਧ ਪਹਿਲੇ ਸੋਈ? ਹਾਂਜੀ ਭਾਜੀ। ਠੀਕ ਆ। ਇਹਦਾ ਕੀ ਇਹ ਕਿੰਨੇ ਦੀ ਦੇਣੀ ਫਿਰ ਆਪਾਂ? ਮੁੱਲ ਭਾਜੀ ਕਰਦੇ ਆ 35000 ਰੁਪਇਆ। ਹਾਂਜੀ ਦੇਣੀ ਆ 32000 ਦੇ ਤੋਂ ਛੋਟ ਕਰਨੀ। ਅੱਛਾ 32 ਜੋ ਛੋਟ ਕਰੋਗੇ? ਹਾਂਜੀ ਛੋਟ ਕਰ। ਠੀਕ ਲਿਆ ਖੋਲੋ ਫਿਰ, ਇਹਨਾਂ ਵੀ ਤੋਰੀ ਆ ਜੀ। ਹਾਂਜੀ ਆ ਫੇਸ ਕੁਆਲਿਟੀ ਜਿਹੜੀ ਇਹਦੀ ਤੁਸੀਂ ਦੇਖ ਸਕਦੇ ਜੀ, ਪਿਓਰ ਜਰਸੀ ਆ। ਇਹ ਵੀ ਜਿਹੜੀ ਜਰਸੀ ਸੋਹਣੀ ਆ ਜਿਹੜੀ, ਤੇ ਹਵਾਨਾ ਜਿਹੜਾ ਇਹਦਾ ਆਪਾਂ ਦੇਖ ਸਕਦੇ ਆ। 10 ਲੀਟਰ ਦੁੱਧ ਜਿਹੜਾ ਮਿਲ ਜਣੀ ਇਹ ਕਹਿੰਦੇ ਕਿ ਇਸ ਟਾਈਮ ਜਿਹੜਾ ਪੂਰਾ ਤਿਆਰ ਹੈ ਇਹਦੇ ਕੋਲ ਮੌਕੇ ਤੇ। ਇਹ ਵੀ ਜਿਹੜੀ ਠੰਡੀ ਸੀਲ ਵੀਰ ਜੀ ਹੁਣੀ ਦੱਸਦੇ ਆ, ਦੇਖ ਸਕਦੇ ਜੀ ਜਿਸ ਤਰ੍ਹਾਂ ਮਰਜ਼ੀ ਪੈ ਜਾਏ। ਠੀਕ ਹੈ ਵੀਰ ਜੀ ਲੈ ਜਿਓ ਜੀ। दूसरे नंबर वाला बच्चा क्या आ गया जी? मगर बच्चा आ गया जी। ये 32000 ਜਿਹੜੀ ਇਹਦੀ ਛੋਟ ਵੀਰ ਜੀ ਹੁਣੀ ਕਹਿੰਦੇ ਕਿ ਆਪਾਂ ਕਰਾਂਗੇ ਠੰਡੀ ਧੀਰੀ ਮਾਨਦਾਨ ਕਰਾਂਗੇ ਫੁੱਲ, ਕੋਈ ਵੀਰੋਂ ਆਊਗਾ ਦੂਰੋਂ ਵੀਰ ਆਊਗਾ 1000 ਰੁਪਇਆ ਛੋਟ ਹੋਊਗਾ। ਅੱਛਾ ਜੀ। ਹਾਂਜੀ ਠੀਕ ਹੈ ਜੀ। ਬਸ ਤੇ ਲਾਗੇ ਵਾਲਿਆਂ ਨੂੰ ਘੱਟ ਹੋਊਗੀ? ਹਾਂਜੀ ਕੋਈ ਦੂਰੋਂ ਆਊਗਾ ਵੀਰ ਤਾਂ ਮਾਨਦਾਨ ਕਰਾਂਗੇ ਫੁੱਲ, ਕੋਈ ਦੋ ਟਾਈਮ ਤਿੰਨ ਟਾਈਮ ਸਾਡੇ ਨਾਲ ਚਵਾਈ ਕਰ ਲੇ। ਠੀਕ ਹੈ, ਆਪਣੀ ਤਸੱਲੀ ਕਰਕੇ ਖੜੇ ਵੀਰ ਜੀ। ਠੀਕ ਹੈ ਜੀ। ਹਾਂਜੀ ਮਾਨਦਾਨ ਵੀਰ ਜੀ ਹੁਣੀ ਕਹਿੰਦੇ ਕਿ ਫੁੱਲ ਕਰਾਂਗੇ ਆਪਾਂ।
ਹੁਣ ਤੀਸਰੇ ਨੰਬਰ ਤੇ ਇੱਕ ਹੋਰ ਤੁਹਾਨੂੰ ਜਿਹੜੀ ਸੋਹਣੇ ਹਵਾਨੇ ਵਾਲੀ ਜਿਹੜੀ ਐਚ ਐਫ ਕ੍ਰੋਸ ਤੁਹਾਨੂੰ ਦਿਖਾਉਣੀ ਹੈ ਦੂਜੇ ਸੂਏ ਜੀ ਇਹ ਦੂਸਰਾ ਸੂਆ ਸੂਈ ਤੇ ਕਿੰਨਾ ਚਿਰ ਹੋ ਗਿਆ ਜੀ ਵੀਰ ਜੀ ਨੇ ਸੂਈ ਨਾ ਅੱਜ ਵੀਰ ਜੀ ਤੀਜਾ ਦਿਨ ਜੀ ਤੀਸਰਾ ਦਿਨ ਆ ਹਾਂਜੀ ਤੇ ਕਿੰਨਾ ਕ ਬੋਲਾ ਤਿਆਰ ਜੇ ਦੇ ਕੋਲ ਬੋਲਾ ਵੀਰ ਜੀ ਸਹੀ ਹੋਊਗਾ 14 ਕਿਲੋ ਤੋਂ ਤਿਆਰ ਹੋਊਗਾ 14 ਲੀਟਰ ਦੁੱਧ ਪੂਰਾ ਤਿਆਰ ਤਿਆਰ ਕੋਈ ਲੀਟਰ ਮਾਰ ਲੈ ਕੰਡੇ ਨਾਲ ਤੋੜ ਕੇ ਖੜੇ ਆਪਾਂ ਠੀਕ ਹੈ ਜੀ ਹਾਂਜੀ ਕਿੰਨਾ ਕ ਦੁੱਧ ਚਵਾਉਗੀ ਇਹ ਇਹ ਭਾਜੀ ਮੌਸਮ ਦੇ ਹਿਸਾਬ ਨਾਲ ਜੇ ਤੇ ਮੀਂਹ ਪੈਂਦਾ ਵੀ ਫਿਰ ਤੇ 20 ਕਿਲੋ ਵੀ ਕਰ ਜੂਗੀ ਤਾਂ 18 ਕਿਲੋ ਦੇ ਜਾਓਗੀ ਨਾਰਮਲ ਅੱਛਾ 18 ਕਿਲੋ ਲੀਟਰ ਜਿਹੜਾ ਦੁੱਧ ਚਵਾਈ ਦੇਓਗੇ ਨਾਰਮਲ ਸੇਵਾ ਤੇ ਠੀਕ ਹੈ ਤੇ ਬੱਚਾ ਕੀ ਆ ਗਿਆ ਮਗਰ ਇਹਦੇ ਇਹਦੇ ਮਗਰ ਵੱਛੀ ਭਾਜੀ ਇਹਦੇ ਮਗਰ ਵੱਛੀ ਆ ਲਿਆ ਖੋਲ ਲਾ ਫਿਰ ਇਹਨਾਂ ਵੀ ਤੋਰੀਏ ਜੀ ਤੇ ਵੀਰ ਜੀ ਇਹ ਕਿੰਨੇ ਦੀ ਦੇਣੀ ਫਿਰ ਆਪਾਂ ਬੋਲ ਭਾਜੀ 45000 ਰੁਪਈਆ ਆ ਹਾਂਜੀ ਦੇਣੀ 40000 ਦੀ 40000 ਦੀ ਦੇਣੀ ਆ ਹਾਂਜੀ ਉਹ ਚੋ ਛੋੜੀ ਕਰਨੀ ਆ ਮਾਨਤਾ ਅੱਛਾ ਅੱਛਾ ਜਿਹੜੀ ਸ਼ਾਰਟ ਆਪਾਂ ਕਰਾਂਗੇ ਹਾਂਜੀ ਠੀਕ ਹੈ ਹਵਾਨਾ ਜਿਹੜਾ ਇਹਦਾ ਆਪਾਂ ਦੇਖ ਸਕਦੇ ਕੰਪੈਕਟ ਜਿਹੜਾ ਹਵਾਨਾ ਇਹਦੇ ਕੋਲ ਲੱਗਾ ਗਾਂ ਨੂੰ ਵੀ ਹਵਾਨਾ ਸੋਹਣਾ ਤੇ ਹਵਾਨਾ ਪਛਾਣ ਨੂੰ ਵੀ ਸੋਹਣਾ ਆ ਦੇਖ ਸਕਦੇ ਜੀ ਇਹਦਾ ਵੀਰ ਜੀ ਚੌਂ ਚੌਂ ਓਕੇ ਆ ਜੀ ਕੋਈ ਪਰਵਾਹ ਨਹੀਂ ਆ ਇਹੋ ਜਿਹੇ ਦੋਸਤਾਂ ਦੇ ਗਿੰਨੇ ਜਿਹੜੇ ਆਪਾਂ ਨੂੰ ਘੱਟ ਹੀ ਦੇਖਣ ਨੂੰ ਮਿਲਦੇ ਹਾਂਜੀ ਠੀਕ ਹੈ ਵੀਰ ਜੀ ਤੀਜੇ ਦਿਨ ਦੀ ਸੂਈ ਜੀ ਅੱਜ ਤੇ ਹਵਾਨਾ ਇੱਕ ਕਰੀਏ ਦਾ ਪਿੱਛੇ ਵੀ ਆਪਾਂ ਦੇਖ ਸਕਦੇ ਹਾਂ ਸੋਹਣਾ ਹਵਾਨਾ ਹਾਂਜੀ ਠੀਕ ਹੈ ਵੀਰ ਜੀ ਲੈ ਜਾਓ ਜੀ ਤੀਸਰੇ ਦਿਨ ਦੀ ਅਜੇ ਸੂਈ ਆ ਵੀਰ ਜੀ ਹੁਣੀ ਦੱਸਦੇ ਆ ਤੇ ਬਾਕੀ ਕਰੋਸ 'ਚ ਆ ਵੀ ਐਚ ਐਫ ਜਰਸੀ ਕਰੋਸ ਆ ਜਿਹੜੀ ਇਹ ਵੀ ਕਾਫੀ ਵੱਡੇ ਕੱਦ ਵਾਲੀ ਜਿਹੜੀ ਦਿਖਾਉਣੀ ਆ ਤੇ ਸੋਹਣੀ ਬਰੀਡ ਚ ਆ ਜਿਹੜੀ ਆ ਵੀ ਗਾਂ ਹਵਾਨਾ ਇਹਦੇ ਕੋਲ ਵੀ ਚੰਗਾ ਤਕੜਾ ਹੀ ਲੱਗਾ ਹਾਂ ਦੇਖ ਸਕਦੇ ਥਣਾ ਦਾ ਸਾਈਜ਼ ਵੀ ਜਿਹੜਾ ਚੰਗਾ ਸੋਹਣਾ ਤੇ ਮਿਲਕ ਮੇਨ ਵੀ ਸੋਹਣੀ ਜਾਂਦੀ ਬਰੀਡ ਦੋਸਤੋ ਰੰਗ ਜਿਹੜਾ ਇਹਦਾ ਬੜਾ ਪਿਆਰਾ ਹੈ ਸ਼ਾਈਨ ਵੀ ਚੰਗੀ ਹੈ ਹਾਂਜੀ ਵੀਰ ਜੀ ਇਹਦੇ ਬਾਰੇ ਵੀ ਦੱਸੀਏ ਜੀ ਹਾਂਜੀ ਕਿੰਨਵਾਂ ਸੂਆ ਸੂਈ ਵੀਰ ਜੀ ਹੈ ਸੂਆ ਵੀਰ ਜੀ ਦੂਜਾ ਸੂਈ ਆ ਦੂਸਰਾ ਸੂਈ ਆ ਤੇ ਮਗਰ ਕੀ ਆ ਗਿਆ ਜੀ ਇਹਦੇ ਮਗਰ ਵੱਛਾ ਭਾਜੀ ਮਗਰ ਵੱਛਾ ਹੈ ਕਿੰਨਾ ਕੁ ਚਿਰ ਹੋ ਗਿਆ ਸੂਈ ਨੂੰ ਇਹਨੂੰ ਸੂਈ ਨੂੰ ਭਾਜੀ 20 ਦਿਨ ਹੋ ਗਿਆ ਤੇ ਦੁੱਧ ਕਿੰਨਾ ਕੁ ਜੇ ਇਹਦੇ ਕੋਲ ਜਿਹੜਾ ਹੁਣ ਭਾਜੀ ਸਹੀ ਆ ਗਰੰਟੀ ਵਾਲਾ ਦੁੱਧ ਹੋਊਗਾ 10 ਕਿਲੋ ਦੁੱਧ ਪਹਿਲਾਂ ਗਾਂ ਕੋ 15 16 ਕਿਲੋ ਮੈਂ ਆਪਣੇ ਬੰਦਿਆਂ ਕੋਲ ਸੱਜਣਾ ਖਾਸ ਲਿਆਂਦੀ ਆ ਹਾਂਜੀ ਅੱਜ ਹੀ ਆਈ ਆ ਸਵੇਰੇ ਕਹਿੰਦੇ ਵੀ ਘੜ ਗਈ ਸਾਡਾ ਬੰਦੇ ਭੱਜ ਗਏ ਆ ਪੱਠੇ ਪੁੱਠੇ ਨਹੀਂ ਪੈਂਦੇ ਹੁਣ ਮੀਂਹ ਪੈਂਦਾ ਫਿਰ ਗਾਂ ਦੁੱਧ ਕਰਜਣਾ ਇਹ ਗਰਮੀ ਬੜੀ ਹੋ ਗਈ ਆ ਨਾ ਗਰਮੀ ਬਹੁਤ ਜ਼ਿਆਦਾ ਪੈਂਦੀ ਤੁਹਾਨੂੰ ਪਤਾ ਹਾਂਜੀ ਹਾਂਜੀ ਬਾਕੀ ਗਾਂ ਚਲੋ ਬਰੀਡ ਵਾਲੀ ਆ ਤੇ ਗਰਮੀ ਨਾਲ ਚਲੋ ਜਦੋਂ ਮੀਂਹ ਆਊਗਾ ਤੇ ਉਦੋਂ ਫਿਰ ਫਰਕ ਪੈ ਹੀ ਜਾਂਦਾ ਵਾ ਕਿੰਨਾ ਕੁ ਦੁੱਧ ਕਰ ਸਕਦੀ ਹੈ ਸਹੀ ਭਾਜੀ ਹੁਣ ਵੀ ਇੱਕ ਦੋ ਮੀਂਹ ਪੈ ਕੇ ਚੰਗੀ ਸੇਵਾ ਹੋਈ ਦੁੱਧ 15 ਕਿਲੋ ਗਾਂ ਕਰੂਗੀ ਰਮਾਨ ਨਾਲ ਅੱਛਾ ਕਰ ਜੋਗੀ 15 ਕਿਲੋ ਰਮਾਨ ਨਾਲ ਭਾਜੀ ਤੇ ਚਵਾ ਚੂਏ ਦਾ ਇੱਕ ਨੰਬਰ ਭਾਈ ਸਪੈਸ਼ਲ ਚੋਣ ਹੋਊਗੀ ਠੀਕ ਹੈ ਲਿਆ ਫਿਰ ਖੋਲੋ ਜੀ ਇਹਨਾਂ ਇਹ ਦੋਸਤੋ ਜਿਹੜੀ ਬਰੀਡ 'ਚ ਜਿਹੜੀ ਐਚ ਐਫ 'ਚ ਜਿਹੜੀ ਗਾਂ ਇਹ ਵਾਲੀ ਗਾਂ ਚੰਗੀ ਸੋਹਣੀ ਆ ਵੱਡੇ ਢਾਂਚੇ ਵਾਲੀ ਆ ਜਿਹੜਾ ਮੋੜ ਵੀ ਆ ਦੇਖ ਸਕਦੇ ਜੀ ਕੱਦ ਦੋਸਤੋ ਜਿਹੜੇ ਦਾ ਕਾਫੀ ਉੱਚਾ ਆਪਾਂ ਦੇਖ ਸਕਦੇ ਹਾਂ ਵੱਡੀਆਂ ਗਾਵਾਂ 'ਚ ਹਾਂਜੀ ਠੀਕ ਹੈ ਵੀਰ ਜੀ ਲੈ ਆਓ ਜੀ ਹਾਂ ਇੱਕ ਵਾਰੀ ਦੇਖ ਸਕਦੇ ਤੁਸੀਂ ਫਿਰ ਇਹ ਵੀ ਵੀਰ ਜੀ ਠੰਡੀ ਸੀਲ ਆ ਚੌਂਚ ਜੀ ਜਿਹੜੀਆਂ ਵਾ ਧਾਰਾਂ ਵੀਰ ਜੀ ਚਾਰੇ ਥਰਾਂ ਚ ਫੇਰ ਮਾਰੀਆਂ ਵਾ ਤੇ ਆਹ ਇਹਦਾ ਜਿਹੜਾ ਬੱਚਾ ਆ ਗਿਆ ਜੀ ਇਹਦਾ ਵੀ ਜਿਹੜਾ ਮੁੱਲ ਹੁਣ ਆਪਾਂ ਵੀਰ ਜੀ ਉਹਨਾਂ ਤੋਂ ਪੁੱਛਦੇ ਹਾਂ ਬਾਕੀ ਸ਼ਾਈਨ ਜਿਹੜੀ ਇਹਦੀ ਬੜੀ ਪਿਆਰੀ ਹੈ ਮੁੱਲ ਵੀਰ ਜੀ ਇਹਦਾ ਵੀ ਦੱਸੀਏ ਜੀ ਆਪਾਂ ਫਿਰ ਮੁੱਲ ਵੀਰ ਜੀ ਕਰਦੇ 35000 ਰੁਪਈਆ ਹਾਂਜੀ ਤੇ ਦੇਣੀ ਹੈ ਦੂਜਾ ਮਾਰਾ 30000 ਰੁਪਈਆ 30 ਦੀ ਦੇਣੀ ਹੈ ਛੋਟ ਹੋ ਗਈ ਉਹ ਚੋਂ ਛੋਟ ਕਰਨੀ ਠੀਕ ਹੈ ਜੀ ਠੀਕ ਗਾਂ ਸਾਂਭਣੂਗਾ ਕੋਈ ਵੀਰ ਭਰਾ ਯਾਦ ਕਰੂਗਾ ਠੀਕ ਹੈ ਜੀ ਹਾਂਜੀ ਦੁੱਧ ਗਾਂ 15 16 ਕਿਲੋ ਹੁਣ ਵੀ ਕਰੂਗੀ ਠੀਕ ਹੈ ਜੀ ਹਾਂਜੀ ਸਾਂਭਣ ਵਾਲੀ ਆਪਾਂ ਮੁੱਲ ਲਿਆ ਕੇ ਵੇਚਦੇ ਹਾਂ ਅੱਛਾ ਜੀ ਹਾਂਜੀ ਠੀਕ ਹੈ ਤੇ ਵੀਰ ਜੀ ਆਪਾਂ ਫਿਰ ਹੁਣ ਇੱਕ ਐਂਡ ਤੇ ਜਿਹੜੀ ਆ ਦਿਖਾਉਣੀ ਆ ਆਪਾਂ ਕਾਦੇ ਤਾਂ ਸਾਰੀਆਂ ਨਾਲ ਹੀ ਵੱਡਾ ਹੈ ਤੇ ਰੇਟ ਮੈਨੂੰ ਜਾਪਦੇ ਤਾਂ ਸਾਰੀਆਂ ਨੇ ਛੋਟਾ ਹੋਣਾ ਹਾਂਜੀ ਵੀਰ ਜੀ ਇਹਨਾਂ ਵੀ ਆਪਾਂ ਬਾਹਰ ਕੱਢ ਕੇ ਦਿਖਾਵਾਂਗੇ
ਇਹਦੇ ਬਾਰੇ ਵੀ ਦੱਸਿਆ ਵੀਰ ਜੀ। ਵੀਰ ਜੀ ਮਹੀਨਾ ਦਾ ਟੀਕਾ ਲੱਗੀ ਨੂੰ। ਅੱਛਾ ਜੀ। ढांचा जरा बड़ा तगड़ा है दुध पर 5 लीटर दस दे वीर जी ए बाकी कोई साम करूगा आप देख ही सकते कि साम बजी गां पिछे हुई है बाकी फेस एदा भी तुसीं देख सकदे जी। हाँ जी ठीक है वीर जी ला जी बाकी कि कोई सांभ भला खड़ूगा तो दुध जरा वादगी 8 लीटर वीर जी होने कहें कि दुध जरा वादगी वीर जी फिर दुध हूँ 5 लीटर पक्का तैयार है। हाँ जी हाँ जी हाँ जी ठीक है एदा मुल फिर मतलब ठीक है जी ठीक है वीर जी बहुत बहुत धन्यवाद जी। हाँ देख सकते पशु जेडे वीर जी उन्होंने 5 बकाऊ किए तो बाकी कोई वीर अपना जो इतने आके तसली करके ले जा सकते जिस तरह वीर जी उन्होंने दसा कि इतने आके अपनी गरंटी करो इतने इन्होंने वीर जी उन्होंने घर की जी पूरी गरंटी है। हाँ जी दोस्तों वीडियो ने पूरा देखने लिए बहुत बहुत।